ਸਤ ਸੰਗਤ ਜੀ, ਅੰਗਰੇਜ਼ ਰਾਜ ਦੇ ਵਕਤ ਦਾ ਇੱਕ ਜ਼ਿਕਰ ਆਉਂਦਾ ਹੈ। ਸਾਡੇ ਮਹਾਨ ਪੁਰਸ਼ਾਂ ਨੇ ਇਸ ਗੱਲ ਦਾ ਬੜੇ ਸੁੰਦਰ ਢੰਗ ਨਾਲ ਜ਼ਿਕਰ ਵੀ ਕੀਤਾ ਹੈ ਕਿ ਇੱਕ ਵਾਰੀ ਜਦੋਂ ਅੰਗਰੇਜ਼ ਰਾਜ, ਜਦੋਂ ਖਾਲਸਾ ਰਾਜ ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਡੋਗਰਿਆਂ ਦੀ ਡੋਗਰਾ ਗਰਦੀ, ਬੁਰਛਾ ਗਰਦੀ ਦੇ ਕਾਰਨ ਸਿੱਖਾਂ ਦੇ ਹੱਥੋਂ ਇਸ ਧਰਤੀ ਦਾ ਰਾਜ ਜਾਂਦਾ ਰਿਹਾ। ਅੰਗਰੇਜ਼ਾਂ ਦਾ ਰਾਜ ਇਸ ਧਰਤੀ ਤੇ ਪੂਰਨ ਰੂਪ ਦੇ ਵਿੱਚ, ਮੁਕੰਮਲ ਰੂਪ ਦੇ ਵਿੱਚ ਕਾਇਮ ਹੋ ਚੁੱਕਾ ਸੀ। ਤਾਂ ਉਸ ਸਮੇਂ ਦੀ ਹਕੂਮਤ ਨੇ ਇਹਨਾਂ ਗੁਰ ਅਸਥਾਨਾਂ, ਗੁਰਧਾਮਾਂ ਦੇ ਪ੍ਰਬੰਧ ਨੂੰ ਆਪਣੇ ਅਨੁਸਾਰ ਚਲਾਉਣ ਵਾਸਤੇ ਉਸ ਸਮੇਂ ਦੇ ਪੁਜਾਰੀ ਅਤੇ ਮਹੰਤਾਂ ਦੇ ਨਾਲ ਮਿਲ ਕੇ ਸਾਰੀ ਵਿਉਂਤਬੰਦੀ ਕੀਤੀ। ਔਰ ਇੱਥੋਂ ਤੱਕ ਵੀ ਸਾਡੇ ਪ੍ਰਾਤਨ ਧਾਰਮਿਕ ਗ੍ਰੰਥਾਂ ਵਿੱਚ ਜ਼ਿਕਰ ਹੈ ਕਿ ਉਹ ਸਮੇਂ ਦੇ ਜਿਹੜੇ ਹਾਕਮ ਸਨ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪੁਜਾਰੀਆਂ ਕੋਲੋਂ ਮੁੱਲ ਖਰੀਦ ਕੇ ਔਰ ਇੱਥੇ ਗਿਰਜਾ ਘਰ ਬਣਾ ਦਿੱਤਾ ਜਾਏ। ਜਿਵੇਂ ਮੁਗਲੀਆ ਹਕੂਮਤ ਦੀ ਵੀ ਇਹ ਮਨਸ਼ਾ ਸੀ ਕਿ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰਕੇ ਇੱਥੇ ਮਸੀਤ ਆਦਿਕ ਬਣਾ ਦਿੱਤੀ ਜਾਏ ਔਰ ਇਸ ਪਾਵਨ ਪਵਿੱਤਰ ਸਿੱਖ ਪੰਥ ਦੇ ਕੇਂਦਰੀ ਅਸਥਾਨ ਦੀ ਹੋਂਦ ਨੂੰ ਖਤਮ ਕਰ ਦਿੱਤਾ ਜਾਏ। ਔਰ ਉਸ ਸਮੇਂ ਇਹ ਵੀ ਇੱਕ ਚਾਲ ਚੱਲੀ ਕਿ ਪੁਜਾਰੀਆਂ ਨਾਲ ਅੰਦਰ ਖਾਤੇ ਉਸ ਸਮੇਂ ਦੀ ਹਕੂਮਤ ਨੇ ਸਮਝੌਤਾ ਕੀਤਾ ਕਿ ਜਿੰਨਾ ਧਨ ਤੁਹਾਨੂੰ ਚਾਹੀਦਾ ਸਾਡੇ ਕੋਲੋਂ ਲਓ ਔਰ ਲਿਖਤੀ ਰੂਪ ਦੇ ਵਿੱਚ ਸਾਡੇ ਨਾਲ ਸਮਝੌਤਾ ਕਰੋ ਤੇ ਅਸੀਂ ਆਪਣਾ ਇੱਥੇ ਧਾਰਮਿਕ ਅਸਥਾਨ ਸਥਾਪਿਤ ਕਰਨਾ ਚਾਹੁੰਦੇ ਹਾਂ। ਉਹ ਲੋਭੀ, ਉਹ ਲਾਲਚੀ, ਉਹ ਜਿਹੜੇ ਸਮੇਂ ਦੇ ਪੁਜਾਰੀ ਸਨ, ਜਦੋਂ ਉਹਨਾਂ ਨੇ ਸਾਰੀ ਤਿਆਰੀ ਕੀਤੀ ਔਰ ਅਖੀਰਲੇ ਦਿਨ ਇਸ ਸਮਝੌਤੇ ਦੀਆਂ ਸ਼ਰਤਾਂ ਤੈਅ ਕਰਕੇ ਦੋਨਾਂ ਵੱਲੋਂ ਹੀ, ਪੁਜਾਰੀਆਂ ਵੱਲੋਂ ਵੀ, ਮੌਕੇ ਦੀ ਹਕੂਮਤ ਵੱਲੋਂ ਵੀ ਇਹ ਦਸਖਤ ਕੀਤੇ ਜਾਣੇ ਸਨ, ਤਾਂ ਉਸੇ ਦਿਨ ਹੀ ਜਦੋਂ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਦਰ ਦਰਸ਼ਨ ਕਰਨ ਜਾਓ ਤਾਂ ਦਰਸ਼ਨੀ ਡਿਓਢੀ ਦੇ ਦੋਨੋਂ ਪਾਸੇ, ਸੱਜੇ ਔਰ ਖੱਬੇ ਪਾਸੇ, ਸੁਨਹਿਰੀ ਅੱਖਰਾਂ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਵਰਤੇ ਕੁਦਰਤੀ ਚਮਤਕਾਰ ਦਾ ਵਰਣਨ ਲਿਖਿਆ ਹੋਇਆ ਦਰਸ਼ਨ ਹੁੰਦੇ ਹਨ। ਤੇ ਉਸ ਦਿਨ ਦੀ ਘਟਨਾ ਹੈ ਇਤਿਹਾਸਕ ਤੌਰ ਤੇ 30 ਅਪ੍ਰੈਲ 1877 ਦੇ ਵਿੱਚ, 30 ਅਪ੍ਰੈਲ 1877 ਨੂੰ ਅੰਮ੍ਰਿਤ ਵੇਲੇ 4:30 ਵਜੇ 500 ਮਾਈ ਭਾਈ ਗੁਰਸਿੱਖ ਸੰਗਤਾਂ ਹਰਿਮੰਦਰ ਸਾਹਿਬ ਜੀ ਦੇ ਅੰਦਰ ਕੀਰਤਨ ਬੜੀ ਇਕਾਗਰਤਾ ਦੇ ਨਾਲ ਸਰਵਣ ਕਰ ਰਹੀਆਂ ਸਨ। ਔਰ ਕੁਝ ਸਿਆਣੇ ਗੁਰਸਿੱਖ ਜਿਨ੍ਹਾਂ ਨੂੰ ਇਸ ਕੁਟਲ ਚਾਲ ਦਾ ਗਿਆਨ ਸੀ, ਉਹ ਭੈ ਭੀਤ ਵੀ ਸਨ ਕਿ ਅੱਜ ਹਰਿਮੰਦਰ ਸਾਹਿਬ ਸਾਡੇ ਹੱਥੋਂ ਚਲਿਆ ਜਾਏਗਾ, ਸਾਡਾ ਵਸ ਨਹੀਂ ਚੱਲੇਗਾ, ਮੌਕੇ ਦੀ ਹਕੂਮਤ ਇੱਥੇ ਜੋ ਮਰਜ਼ੀ ਕੁਝ ਬਣਾ ਸਕਦੀ ਹੈ, ਕਰ ਸਕਦੀ ਹੈ।
ਉਹ ਗੁਰਸਿੱਖ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰ ਰਹੇ ਸਨ। ਜਦੋਂ ਸਿੱਖ ਦਾ ਕੋਈ ਵਸ ਨਾ ਚੱਲੇ, ਕਿਸੇ ਕੋਈ ਕੋਏ ਮੰਝ ਨਮਾਣੀ ਇੱਕ ਤੋਂ, ਤਾਂ ਸਿੱਖ ਆਪਣੇ ਗੁਰੂ ਦੀ ਓਟ ਲੈਂਦਾ, ਆਪਣੇ ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਅਰਦਾਸ ਕਰਦਾ, ਹੋਏ ਨਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ। ਜਦੋਂ ਨਮਾਣਾ ਬਣ ਕੇ ਢਹਿ ਕੇ ਗੁਰੂ ਦੇ ਚਰਨਾਂ ਵਿੱਚ ਸਿੱਖ ਅਰਦਾਸ ਕਰਦਾ, ਗੁਰੂ ਦੀ ਕਲਾ ਗੁਰੂ ਦੀ ਸ਼ਕਤੀ ਉਦੋਂ ਹੀ ਵਰਤਦੀ ਹੈ ਜਿੰਨਾ ਚਿਰ ਹਉਮੈ ਹੈ, ਕਿਸੇ ਬਾਹੂ ਬਲ ਤੇ ਕੋਈ ਮਾਣ ਹੈ, ਜਾਂ ਆਪਣੀ ਬੁੱਧੀ ਤੇ, ਬੁੱਧੀ ਦੀ ਔਰ ਮਨ ਦੀ ਚਤੁਰਾਈ ਤੇ ਮਨੁੱਖ ਨੂੰ ਮਾਣ ਹੈ, ਧਨ ਦੌਲਤ ਤੇ, ਪਦ ਪਦਵੀਆਂ ਤੇ ਮਾਣ ਹੈ, ਉਹਨਾਂ ਚਿਰ ਗੁਰੂ ਦੀ ਸ਼ਕਤੀ ਗੁਰੂ ਦੀ ਕਲਾ ਨਹੀਂ ਕਦੇ ਵਰਤਿਆ ਕਰਦੀ। ਹਰ ਪੱਖ ਤੋਂ ਜਦੋਂ ਸਿੱਖ ਨਿਮਰਤਾ ਵਿੱਚ ਆ ਕੇ ਗੁਰੂ ਦੇ ਆਸਰੇ ਹੋ ਜਾਂਦਾ, ਗੁਰੂ ਦੇ ਪਰਾਇਣ ਜੀਵਨ ਨੂੰ ਬਣਾ ਲੈਂਦਾ, ਫਿਰ ਗੁਰੂ ਦੀ ਅਮਰੀ ਕਲਾ ਵਰਤਦੀ ਹੈ, ਜਿਸ ਕਲਾ ਜਿਸ ਬਰਕਤ ਦੇ ਅੱਗੇ ਦੁਨੀਆਂ ਦੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਵੀ ਸਾਧ ਸੰਗਤ ਜੀ ਢਹਿ ਢੇਰੀ ਹੋ ਜਾਂਦੀਆਂ ਹਨ। ਕਿਉਂ ਗੁਰਸਿੱਖ ਅਜੇ ਅਰਦਾਸਾਂ ਹੀ ਕਰ ਰਹੇ ਸਨ ਤਾਂ ਸਾਧ ਸੰਗਤ ਜੀ ਅਚਾਨਕ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇੱਕ ਅਨੋਖਾ ਕ੍ਰਿਸ਼ਮਾ, ਇਹ ਕਰਾਮਾਤ, ਇਹ ਚਮਤਕਾਰ ਵਾਪਰਿਆ। ਪਹਾੜ ਦੇ ਦਰਵਾਜ਼ੇ ਥਾਈ ਇੱਕ ਕਿਰਨ ਰੋਸ਼ਨੀ ਦੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਆਈ, ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਅਜੇ ਸੰਗਤਾਂ ਪ੍ਰਕਾਸ਼ ਦੀ ਸੇਵਾ ਨਿਭਾ ਕੇ ਹਟ ਕੇ ਆਸਾ ਜੀ ਦੀ ਵਾਰ ਦੀ ਸੰਪੂਰਨਤਾ ਦਾ ਕੀਰਤਨ ਹੀ ਸੁਣ ਰਹੀਆਂ ਸਨ। ਉਹ ਕਿਰਨ ਹਰਿਮੰਦਰ ਸਾਹਿਬ ਜੀ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਹੈ, ਇਸ ਅਸਥਾਨ ਤੇ ਇੱਕ ਗੋਲਾਕਾਰ ਦੇ ਰੂਪ ਵਿੱਚ ਗੋਲਾ ਬਣਿਆ ਔਰ ਇਤਨੀ ਰੋਸ਼ਨੀ, ਇਤਨਾ ਪ੍ਰਕਾਸ਼ ਹੋਇਆ ਕਿ ਹਰਿਮੰਦਰ ਸਾਹਿਬ ਦੇ ਅੰਦਰ ਮਾਨੋ ਲੱਖਾਂ ਹੀ ਸੂਰਜ ਚੜ ਗਏ ਹੋਣ, ਇੰਨਾ ਪ੍ਰਕਾਸ਼ ਅੰਦਰ ਹੋਇਆ। ਔਰ ਉਸ ਪ੍ਰਕਾਸ਼ ਦਾ ਇੱਕ ਐਸਾ ਦਿਵ ਪ੍ਰਭਾਵ ਸੀ ਕਿ ਜਿਸ ਜਿਸ ਗੁਰਸਿੱਖ ਨੇ ਉਸ ਪ੍ਰਕਾਸ਼ ਦੀ ਕਿਰਨ ਦਾ ਨਜ਼ਾਰਾ ਹਰਿਮੰਦਰ ਸਾਹਿਬ ਜੀ ਦੇ ਅੰਦਰ ਤੱਕਿਆ, ਤਾਂ ਉਸ ਸਮੇਂ ਗੁਰਸਿੱਖਾਂ ਨੇ ਅੱਗੇ ਤੋਂ ਅੱਗੇ ਗੱਲ ਦੱਸੀ ਹੈ, ਇਹ ਜਾਣਕਾਰੀ ਦਿੱਤੀ ਹੈ ਕਿ ਇੱਕਦਮ ਸਾਰਿਆਂ ਦੇ ਹਿਰਦਿਆਂ ਵਿੱਚ ਸ਼ਾਂਤੀ ਵਰਤ ਗਈ, ਮਨ ਨਾਮ ਵਿੱਚ ਜੁੜ ਗਏ, ਕੀਰਤਨ ਵਿੱਚ ਜੁੜ ਗਏ, ਸੁਰਤਾਂ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋ ਗਈਆਂ। ਔਰ ਉਹ ਗੋਲਾਕਾਰ ਪ੍ਰਕਾਸ਼ ਥੋੜਾ ਸਮਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਪ੍ਰਕਾਸ਼ ਦਾ ਰਿਹਾ, ਫਿਰ ਉਹ ਦੱਖਣ ਦੀ ਬਾਹੀ ਥਣੀ ਇੱਕ ਕਿਰਨ ਬਣ ਕੇ ਜਦੋਂ ਬਾਹਰ ਆਇਆ, ਫਿਰ ਸਾਰਾ ਅਸਮਾਨ ਗੂੰਜਿਆ ਮਾਨੋ ਜਿਵੇਂ ਬਹੁਤ ਵੱਡੇ ਐਟਮ ਬੰਬ ਦਾ ਵਿਸਫੋਟ ਹੋਇਆ ਹੁੰਦਾ, ਔਰ ਮਾਨੋ ਦੂਰ ਦੂਰ ਤੱਕ ਇਮਾਰਤਾਂ ਵੀ ਕੰਬ ਗਈਆਂ, ਧਰਤੀ ਵੀ ਕੰਬ ਗਈ। ਔਰ ਉਹ ਪ੍ਰਕਾਸ਼ ਦੀ ਕਿਰਨ ਫਿਰ ਆਕਾਸ਼ ਵਿੱਚ ਜਾ ਕੇ ਅਲੋਪ ਹੋਈ,
ਔਰ ਉਸ ਦੀ ਗਰਜ ਨੇ ਕਿਸੇ ਵੀ ਇਮਾਰਤ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਨਾ ਹੀ ਕੋਈ ਨੁਕਸਾਨ ਹੋਇਆ। ਸਾਧ ਸੰਗਤ ਜੀ, ਪਿੱਛੇ ਜੇ ਇੱਕ ਬੜਾ ਵੱਡਾ ਜਹਾਜ਼ ਅਮਰੀਕਾ ਵਾਲਿਆਂ ਨੇ ਤਿਆਰ ਕੀਤਾ, ਜਦੋਂ ਕਿਸੇ ਮੁਲਕ ਦੇ ਏਅਰਪੋਰਟ ਤੋਂ ਉਸ ਨੂੰ ਉਡਾਨ ਭਰਾਉਣ ਵਾਸਤੇ ਲੈ ਕੇ ਤੁਰੇ ਤਾਂ ਏਅਰਪੋਰਟ ਦੇ ਜਿੰਨੇ ਮਕਾਨ ਸਨ, ਖਿੜਕੀਆਂ, ਦਰਵਾਜ਼ੇ, ਉਸ ਦੀ ਗੂੰਜ ਹੀ ਨਾਲ ਸਾਰੇ ਉੱਖੜ ਕੇ ਧਰਤੀ ਤੇ ਡਿੱਗ ਪਏ ਸਨ। ਉਹ ਇੱਕ ਜਹਾਜ਼ ਦਾ ਹੀ ਥੋੜਾ ਜਿਹਾ ਖੜਾਕ, ਥੋੜੀ ਜਿਹੀ ਗੂੰਜ ਨਾਲ ਹੀ ਇੰਨਾ ਨੁਕਸਾਨ ਹੋਇਆ। ਪਰ ਉਹ ਜਿਹੜਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਅੰਦਰ ਇਹ ਕੁਦਰਤੀ ਕ੍ਰਿਸ਼ਮਾ ਵਾਪਰਿਆ, ਉਸ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਕਿਸੇ ਇਮਾਰਤ ਨੂੰ, ਕਿਸੇ ਜੀਵ ਜੰਤੂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਤੇ ਸਾਰੀਆਂ ਸੰਗਤਾਂ ਨੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਔਰ ਉਹਨਾਂ ਸ਼ਰਧਾਵਾਨ ਗੁਰਸਿੱਖਾਂ ਨੂੰ ਇਹ ਵਿਸ਼ਵਾਸ ਹੋਇਆ ਕਿ ਹਰਿਮੰਦਰ ਸਾਹਿਬ ਜੀ ਦੇ ਅੰਦਰ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪ੍ਰਤੱਖ ਇਹ ਕਲਾ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਇਹ ਪ੍ਰਤੱਖ ਮਹਾਨ ਇਸ ਅਸਥਾਨ ਤੇ ਉਹਨਾਂ ਸਤਿਗੁਰਾਂ ਦਾ ਇਹ ਪਾਵਨ ਪਵਿੱਤਰ ਪ੍ਰਤਾਪ ਹੈ, ਇਸ ਅਸਥਾਨ ਦਾ ਕੋਈ ਕੁਝ ਵੀ ਦੁਨੀਆਂ ਵਿੱਚ ਵਿਗਾੜ ਨਹੀਂ ਸਕਦਾ। ਭਾਵੇਂ ਵੱਡੀਆਂ ਤੋਂ ਵੱਡੀਆਂ ਹਕੂਮਤਾਂ ਵੀ ਇੱਥੇ ਆ ਕੇ ਜੋ ਮਰਜ਼ੀ ਕਰਕੇ ਵੇਖ ਲੈਣ। ਔਰ ਸਾਧ ਸੰਗਤ ਜੀ, ਉਸ ਮਹਾਨ ਕੁਦਰਤੀ ਚਮਤਕਾਰ ਤੋਂ ਪੁਜਾਰੀ ਵੀ ਇਤਨੇ ਭੈਭੀਤ ਹੋ ਗਏ ਕਿ ਜਿਹੜਾ ਉਹਨਾਂ ਨੇ ਉਸੇ ਦਿਨ ਸਮਝੌਤਾ ਕਰਨਾ ਸੀ ਉਸ ਸਮਝੌਤੇ ਤੋਂ ਉਹਨਾਂ ਨੇ ਇਨਕਾਰ ਕੀਤਾ ਔਰ ਦਸਖਤ ਕਰਨ ਤੋਂ ਡਰਦੇ ਹੋਏ ਇਸ ਗੱਲ ਤੋਂ ਪਿੱਛੇ ਹਟੇ ਕਿ ਜੇ ਅਸੀਂ ਇਹ ਪਾਪ ਜਾਂ ਅਵੱਗਿਆ ਕਰ ਬੈਠੇ ਤਾਂ ਸਾਨੂੰ ਵੀ ਬਹੁਤ ਵੱਡੀ ਇਹ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਸਜ਼ਾ ਮਿਲ ਸਕਦੀ ਹੈ। ਸਾਧ ਸੰਗਤ ਜੀ, ਇਹ ਬੜੇ ਲੰਮੇ ਸਮੇਂ ਤੋਂ ਯਤਨ ਹੋਏ ਕਿ ਇਸ ਅੰਮ੍ਰਿਤ ਦੇ ਸੋਮੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਬੰਦ ਕੀਤਾ ਜਾਏ। ਹਰਿਮੰਦਰ ਸਾਹਿਬ ਦੀ ਹੋਂਦ ਨੂੰ ਮਿਟਾਉਣ ਲਈ ਮੁਗਲੀਆ ਹਕੂਮਤਾਂ ਨੇ ਵੀ ਬੜੇ ਹਮਲੇ ਕੀਤੇ ਔਰ ਅੰਗਰੇਜ਼ ਰਾਜ ਦੇ ਸਮੇਂ ਵੀ ਹਰਿਮੰਦਰ ਸਾਹਿਬ ਪ੍ਰਤੀ ਖੋਟੀ ਨੀਅਤ ਰੱਖਣ ਵਾਲੀਆਂ ਜ਼ਾਲਮ ਸਰਕਾਰਾਂ ਦਾ ਵੀ ਹਸ਼ਰ ਅੰਤ ਨੂੰ ਬੜਾ ਦੁਖਦਾਇਕ ਹੋਇਆ। ਉਸ ਤੋਂ ਬਾਅਦ ਜੂਨ 84 ਵਿੱਚ ਤਾਂ ਆਪਣੇ ਸਾਹਮਣੇ ਜਦੋਂ ਸਮੇਂ ਦੀ ਜਾਬਰ ਔਰ ਜ਼ਾਲਮ ਹਕੂਮਤ ਨੇ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਹਮਲਾ ਕੀਤਾ, ਤੋਪਾਂ ਟੈਂਕਾਂ ਦੇ ਨਾਲ ਹਮਲਾ ਕੀਤਾ, ਅਣਗਿਣਤ ਸਿੰਘ ਸਿੰਘਣੀਆਂ, ਭਟੰਗੀਆਂ, ਬਜ਼ੁਰਗਾਂ ਨੂੰ ਬੜੀ ਬੇਰਹਿਮੀ ਦੇ ਨਾਲ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਸ਼ਹੀਦ ਕੀਤਾ ਗਿਆ। ਮਹਾਂਪੁਰਖ ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਸ਼ਹਾਦਤ ਹੋਈ। ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਇਹਨਾਂ ਯੋਧਿਆਂ ਨੇ ਪਾਵਨ ਗੁਰਧਾਮਾਂ ਦੀ ਰੱਖਿਆ ਕਰਦਿਆਂ ਆਪਣੇ ਅਸਥਾਨਾਂ ਦੀ ਔਰ ਕੌਮ ਦੇ ਹੱਕਾਂ ਦੀ ਖਾਤਰ, ਕੌਮ ਦੇ ਸਵੈ ਮਾਨ ਨੂੰ ਬੁਲੰਦੀਆਂ ਤੱਕ ਲੈ ਜਾਣ ਵਾਸਤੇ ਮਹਾਨ ਸ਼ਹਾਦਤਾਂ ਦਿੱਤੀਆਂ।
ਉਹ ਸਮੇਂ ਵੀ ਹਕੂਮਤ ਦੀ ਇਹ ਖੋਟੀ ਨੀਅਤ ਸੀ ਕਿ ਹਰਿਮੰਦਰ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ ਜਾਏ। ਔਰ ਇੱਥੋਂ ਤੱਕ ਜ਼ੁਲਮ ਕੀਤਾ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜੋ ਹਰਿਮੰਦਰ ਸਾਹਿਬ ਜੀ ਦੇ ਅੰਦਰ ਪ੍ਰਕਾਸ਼ਮਾਨ ਸਨ ਉਹਨਾਂ ਨੂੰ ਵੀ ਗੋਲੀਆਂ ਦਾ ਨਿਸ਼ਾਨਾ ਬਣਾਇਆ। ਕੀਰਤਨ ਕਰਦੇ ਰਾਗੀ ਜਥੇ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ ਗਿਆ। ਪਰ ਸਾਧ ਸੰਗਤ ਜੀ, ਜਿਨ੍ਹਾਂ ਜ਼ਾਲਮਾਂ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਥੋੜੇ ਸਮੇਂ ਦੇ ਵਿੱਚ ਵਿੱਚ ਹੀ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਇੱਕ ਐਸਾ ਕ੍ਰਿਸ਼ਮਾ, ਐਸੀ ਬਰਕਤ, ਐਸੀ ਮਹਾਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਕ੍ਰਿਸ਼ਮਈ ਸ਼ਕਤੀ ਆਪਣੇ ਦਰ ਤੋਂ ਉਹਨਾਂ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤੀ। ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਕੇਰ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਜਾਂ ਉਸ ਤੋਂ ਬਾਅਦ ਜਨਰਲ ਵੈਦਿਆ ਜੋ ਇਸ ਅਸਥਾਨ ਤੇ ਜ਼ਾਲਮ ਬਣ ਕੇ ਫੌਜਾਂ ਦੀ ਅਗਵਾਈ ਕਰ ਰਿਹਾ ਸੀ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਭਾਈ ਸੁਖਦੇਵ ਸਿੰਘ ਜੀ ਸੁੱਖਾ, ਇਹਨਾਂ ਯੋਧਿਆਂ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਨੋਖੀ ਬਰਕਤ ਦੀ ਇੱਕ ਕ੍ਰਿਸ਼ਮਈ ਉਹ ਸਾਧ ਸੰਗਤ ਦੀ ਘਟਨਾ ਘਟੀ ਕਿ ਸਮੇਂ ਦੀਆਂ ਜ਼ਾਲਮਕ ਹਕੂਮਤਾਂ ਤੋਂ ਹਰਿਮੰਦਰ ਸਾਹਿਬ ਦਾ ਤੇ ਹਰਿਮੰਦਰ ਸਾਹਿਬ ਦੇ ਦੋਖੀਆਂ ਦਾ ਬਦਲਾ ਲਿਆ ਗਿਆ। ਜਿਸ ਜਿਸ ਨੇ ਵੀ ਹਰਿਮੰਦਰ ਸਾਹਿਬ ਉੱਤੇ ਹਮਲਾ ਕੀਤਾ, ਵੱਡੀ ਤੋਂ ਵੱਡੀ ਹਕੂਮਤ ਨੇ, ਜੋ ਜੋ ਵੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਲਈ, ਉਹ ਦੁਨੀਆਂ ਤੇ ਸਦਾ ਰਹਿ ਨਹੀਂ ਪਾਇਆ। ਉਹਨਾਂ ਜਾਵਰ ਅਤੇ ਜ਼ੁਲਮੀ ਲੋਕਾਂ ਦੀਆਂ ਜੜ੍ਹਾਂ ਮੇਰੇ ਸਤਿਗੁਰੂ ਨੇ ਪੁੱਟੀਆਂ।